Hello everyone, welcome to Study Shortcuts. Here study becomes easier. ਜਿਵੇਂ ਤੁਹਾਨੂੰ ਪਤਾ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ ਦੋ ਨੋਟਿਸ ਜਿਹੜੇ ਅੱਜ ਦੇ ਦਿਨ ਜਾਰੀ ਕੀਤੇ ਆ। ਪਹਿਲਾ ਨੋਟਿਸ ਆਪਾਂ ਇਨਵਾਇਰਮੈਂਟ ਪਹਿਲਾ ਨੋਟਿਸ ਜਿਹੜਾ ਆਪਾਂ ਹੈਗਾ ਰੋਡ ਸੇਫਟੀ ਵਾਲੇ ਪੇਪਰ ਦੇ ਰਿਲੇਟਡ ਜਿਹੜਾ ਸੀਗਾ ਉਹ ਆਪਾਂ ਦੇਖ ਲਿਆ। ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਉਸਨੂੰ ਦੇਖ ਸਕਦੇ ਹੋ। ਦੂਸਰਾ ਉਹਨਾਂ ਨੇ ਨੋਟਿਸ ਜਿਹੜਾ ਜਾਰੀ ਕੀਤਾ ਉਹ ਹੈਗਾ ਐਡੀਸ਼ਨਲ ਅਤੇ ਇੰਪਰੂਵਮੈਂਟ ਵਾਲੇ ਜਿਹੜੇ ਪੇਪਰ ਹੋਣੇ ਹੈ, ਐਡੀਸ਼ਨਲ ਅਤੇ ਇੰਪਰੂਵਮੈਂਟ ਕੈਟੇਗਰੀ ਦੇ ਜਿਹੜੇ ਪੇਪਰ ਹੋਣੇ ਹੈਗੇ ਉਹਨਾਂ ਪੇਪਰਾਂ ਦੇ ਬਾਰੇ ਨੋਟਿਸ ਜਿਹੜਾ ਜਾਰੀ ਕੀਤਾ। ਦੇਖਦੇ ਹਾਂ ਕੀ ਨੋਟਿਸ ਹੈਗਾ ਇਹ। ਇਟ ਇਜ਼ ਫॉर द ਇਨਫੋਰਮੇਸ਼ਨ ਆਫ ਦ ਸਟੂਡੈਂਟਸ ਦੈਟ ਪੰਜਾਬ ਯੂਨੀਵਰਸਿਟੀ ਵਿਲ ਬੀ ਕੰਡਕਟਿੰਗ ਆਨਲਾਈਨ ਐਗਜ਼ਾਮੀਨੇਸ਼ਨ ਹੋ ਰਹੇ ਹੈਗੇ ਕਿੰਨਾਂ ਦੇ for additional and improvement subjects of intermediate even semesters only। ਤਾਂ ਇੰਟਰਮੀਡੀਏਟ ਦੇ ਜਿਨ੍ਹਾਂ ਨੂੰ ਪ੍ਰਮੋਟ ਕਰ ਦਿੱਤਾ ਗਿਆ ਸੀ ਈਵਨ ਸਮੈਸਟਰ ਦੇ ਬੱਚੇ, ਉਹਨਾਂ ਦੇ ਐਡੀਸ਼ਨਲ ਤੇ ਇੰਪਰੂਵਮੈਂਟ ਵਾਲੇ ਜਿਹੜੇ ਸਬਜੈਕਟ ਹੈਗੇ ਉਹਨਾਂ ਦੇ ਪੇਪਰ ਵੀ ਆਨਲਾਈਨ ਮੋਡ ਨਾਲ ਲਿੱਤੇ ਜਾ ਰਹੇ ਆ। These examinations will commence with effect from 15th January 2021। ਤਾਂ 2021 ਦੇ ਵਿੱਚ 15 ਜਨਵਰੀ ਤੋਂ ਉਹਨਾਂ ਦੇ ਪੇਪਰ ਜਿਹੜੇ ਸ਼ੁਰੂ ਹੋ ਰਹੇ ਹਨ। These examinations will be conducted only for the students who have already filled their examination form। ਇਹ ਜਿਹੜੇ ਪੇਪਰ ਹੈ ਉਹ ਕੌਣ ਦੇ ਸਕਦੇ ਆ ਜਿਨ੍ਹਾਂ ਨੇ ਆਲਰੇਡੀ ਆਪਣਾ ਐਗਜ਼ਾਮੀਨੇਸ਼ਨ ਫਾਰਮ ਜਿਹੜਾ ਉਹ ਭਰ ਦਿੱਤਾ ਹੈਗਾ ਕਿਹਦੇ ਲਈ, ਸੈਸ਼ਨ ਮਈ 2020 ਲਈ, ਕਿਉਂਕਿ ਉਸ ਟਾਈਮ ਪੇਪਰ ਨਹੀਂ ਹੋ ਸਕੀ ਸੀ। ਲੇਕਿਨ ਹੁਣ ਜਿਨ੍ਹਾਂ ਨੇ ਆਪਣਾ ਐਗਜ਼ਾਮੀਨੇਸ਼ਨ ਫਾਰਮ ਇਸ ਸੈਸ਼ਨ ਲਈ ਭਰਿਆ ਹੋਇਆ ਸੀ ਉਹ ਬੱਚੇ ਵਾਲਾ ਪੇਪਰ ਜਿਹੜਾ ਦੁਬਾਰਾ ਤੋਂ ਇੰਪਰੂਵਮੈਂਟ ਦਾ ਜਾਂ ਐਡੀਸ਼ਨਲ ਦਾ ਉਹ ਦੇ ਸਕਦੇ ਆ। ਦ ਇੰਸਟਰਕਸ਼ਨਸ ਫॉर द ਐਡੀਸ਼ਨਲ ਐਂਡ ਇੰਪਰੂਵਮੈਂਟ ਕੈਟੇਗਰੀ ਆਫ ਐਗਜ਼ਾਮਸ ਸੇਮ ਐਜ਼ ਨੋਟੀਫਾਈਡ ਅਰਲੀਅਰ ਫॉर द ਅਦਰ ਕੈਟੇਗਰੀਜ਼ ਆਫ ਐਗਜ਼ਾਮ। ਜਿਵੇਂ ਪਹਿਲਾਂ ਨੋਟੀਫਿਕੇਸ਼ਨ ਆਈ ਸੀ ਉਹਦੇ ਲਈ ਜਿਹੜੀ ਚੀਜ਼ ਹੈਗੀ ਸਾਰੀ ਨੋਟੀਫਿਕੇਸ਼ਨਸ ਕੈਟੇਗਰੀਜ਼ ਜਿਹੜੀਆਂ ਸੇਮ ਰਹਿਣਗੀਆਂ। ਜਿਹੜਾ ਪਹਿਲਾ ਨੋਟਿਸ ਆਇਆ ਸੀ ਉਹ ਆਇਆ ਸੀ 4/1/2021 ਨੂੰ, ਉਹਦੇ ਰਿਲੇਟਡ ਜਿਹੜੀ ਕੈਟੇਗਰੀ ਆਫ ਐਗਜ਼ਾਮ ਹੈ ਸਾਰਾ ਕੁਝ ਸੇਮ ਰਹੇਗਾ। ਐਂਡ ਦੀਜ਼ ਇੰਸਟਰਕਸ਼ਨਸ ਆਰ ਆਲਰੇਡੀ ਅਵੇਲੇਬਲ ਇਨ ਦਾ ਨੋਟਿਸ ਬੋਰਡ। ਅਤੇ ਇਸ ਦੇ ਰਿਲੇਟਡ ਜਿਹੜੀ ਇੰਸਟਰਕਸ਼ਨ ਸੀਗੀਆਂ ਕਿ ਆਨਲਾਈਨ ਐਗਜ਼ਾਮੀਨੇਸ਼ਨ ਕਿੱਦਾਂ ਹੋਏਗਾ, ਕਿਵੇਂ ਹੋਏਗਾ, ਉਹ ਸਾਰੀਆਂ ਇੰਸਟਰਕਸ਼ਨਸ ਵੀ ਜਿਹੜੀਆਂ ਪਹਿਲਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਨੋਟਿਸ ਬੋਰਡ ਦੇ ਵਿੱਚ ਪਿਆ ਉਹਨਾਂ ਦਾ ਲਿੰਕ। ਦ ਸਟੂਡੈਂਟਸ ਮਸਟ ਥੋਰੋਲੀ ਰੀਡ ਦ ਇੰਸਟਰਕਸ਼ਨਸ ਬਿਫੋਰ ਅਪੀਅਰਿੰਗ ਦਾ ਆਨਲਾਈਨ ਐਗਜ਼ਾਮੀਨੇਸ਼ਨ। ਬਿਲਕੁਲ ਹਰ ਇੱਕ ਸਟੂਡੈਂਟ ਨੂੰ ਸਾਰੀਆਂ ਜਿਹੜੀਆਂ ਇੰਸਟਰਕਸ਼ਨਸ ਹੈਗੀਆਂ ਨੇ ਉਹ ਪੜ੍ਹ ਲੈਣੀਆਂ ਚਾਹੀਦੀਆਂ ਨੇ। ਡਿਟੇਲਡ ਇੰਸਟਰਕਸ਼ਨਸ ਦੀ ਵੀਡੀਓ ਮੈਨੇ ਵੀ ਅਪਲੋਡ ਕਰ ਦਿੱਤੀ ਹੈ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਦਾ ਸਟੂਡੈਂਟਸ ਕੈਨ ਡਾਊਨਲੋਡ ਦੇਅਰ ਰੋਲ ਨੰਬਰ। ਤਾਂ ਉਹ ਵਾਲੇ ਸਟੂਡੈਂਟਸ ਆਪਣਾ ਰੋਲ ਨੰਬਰ ਕਿੱਥੋਂ ਜਿਹੜਾ ਹੈਗਾ ਕਦੋਂ ਲੈ ਸਕਦੇ ਆ, ਉਹ ਲੈ ਸਕਦੇ ਆ 12 ਜਨਵਰੀ 2021 ਨੂੰ ਫਰੋਮ ਦ UG ਵੈਬਸਾਈਟ ਆਫ ਦ ਯੂਨੀਵਰਸਿਟੀ। ਦਾ UG ਵੈਬਸਾਈਟ ਆਫ ਦ ਯੂਨੀਵਰਸਿਟੀ ਤੋਂ ਤੁਸੀਂ ਆਪਣਾ ਰੋਲ ਨੰਬਰ ਜਿਹੜਾ ਉਹ ਡਾਊਨਲੋਡ ਕਰ ਸਕਦੇ ਹੋ 12 ਜਨਵਰੀ ਤੋਂ। ਇਹ ਸੀਗੀ ਜੀ ਐਡੀਸ਼ਨਲ ਤੇ ਇੰਪਰੂਵਮੈਂਟ ਸਬਜੈਕਟ ਦੀ ਰਿਲੇਟਡ ਜਿਹੜੀ ਇਨਫੋਰਮੇਸ਼ਨ ਹੈਗੀ ਹੈ। ਐਡੀਸ਼ਨਲ ਇੰਪਰੂਵਮੈਂਟ ਸਬਜੈਕਟ ਦੇ ਪੇਪਰ ਆਨਲਾਈਨ ਮੈਥਡ ਨਾਲ ਲਏ ਜਾ ਰਹੇ ਨੇ। 15 ਜਨਵਰੀ ਤੋਂ ਉਹਨਾਂ ਦੇ ਪੇਪਰ ਸ਼ੁਰੂ ਹੋਣਗੇ। 12 ਜਨਵਰੀ ਤੋਂ ਬਾਅਦ ਆਪਣਾ ਉਹ ਰੋਲ ਨੰਬਰ ਜਿਹੜਾ ਡਾਊਨਲੋਡ ਕਰ ਸਕਦੇ ਨੇ। ਡਿਟੇਲਡ ਇੰਸਟਰਕਸ਼ਨ ਤੁਹਾਨੂੰ ਡਿਟੇਲ 'ਚ ਪੜ੍ਹ ਲੈਣੀਆਂ ਚਾਹੀਦੀਆਂ ਨੇ। ਜਿਹੜਾ 4/1/2021 ਨੂੰ ਨੋਟਿਸ ਆਇਆ ਸੀਗਾ ਅਤੇ ਸੀਗੀ ਜੀ ਨੋਟੀਫਿਕੇਸ਼ਨ। ਜੇ ਤੁਹਾਨੂੰ ਵਧੀਆ ਲੱਗੀ ਹੋਵੇ ਪਲੀਜ਼ ਇਸ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਥੈਂਕ ਯੂ।